लोक रंग ऑडियो पेश करते हैं। कान हर बूंद बसोरो मावल कुसुम बसंत गणंत नायावे राव सास किरण उदर सागर को गंग तरंग को अंत न पावे रुद्र ध्यान ज्ञान सतगुर के कब जन पले उने जो गावे पल्ले अमरदास गुण तेरे तेरी उपमा तोहे बन आवे अमरदास सतगुर तेरी अजब लीला अमरा दास सतगुर तेरी अजब लीला जासा गारिया कुल संसार तेरा तेज पान दे चानना पृथ्वी दे तेजा पान दे चानना पृथ्वी दे उचा रहेगा सदा करदार तेरा अमरदास सतगुर तेरी अजब लीला अमरा दास सतगुर तेरी अजब लीला जासा गारिया कुल संसार तेरा ओ तेज पान दे चानना पृथ्वी दे तेजा पान दे चानना पृथ्वी दे उचा रहेगा सदा करदार तेरा 12 साल ठोया हथी आप पानी 12 साल ठोया हथी आप पानी सेवा सिदक दा उच्चा मियार तेरा ओ गोविंद वाल गोविंद दी पुरी अंदर पुरी अंदर गोविंदा वाल गोविंद दी पुरी अंदर साचा खंड दा रूप दरबार तेरा कुंड सती दी रस्म नू बंद कीता कुंडा सती दी रस्म नू बंद कीता औरता भुल ना सके सतकार तेरा ओ विधवा व्या दी दिती जो खुल सैबा विधवा व्या दी दिती जो खुल सैबा इनका लाबी सी नवा विहार तेरा जात पात पाखंड दे बंधन जाता पात पखंड दे तोड़ बंधन सांझा लंगर सी पूरन भंडार तेरा ओ गुरमुख दिता जो मान न माणिया नू न माणिया नू गुरमुखा दिता जो मान न माणिया नू हशरा तीक ना भुले उपकार तेरा अज दा प्रोग्राम लोक रंग आडियो वालों पेश किया जा रहा है। आओ सब तो पहला फतेह की सांझ पाओ गज के कहो जी वाहेगुरु जी का खालसा वाहेगुरु जी की फतेह। हुक्म होया है नमाणिया दे माण धन श्री गुरु अमरदास महाराज उन्हां दी जीवनी बारे कुछ आख्या जा सके। गुरु अमरदास महाराज जी का जन्म 10 जेठ सं 1536 बिक्रमी 5 मई 1469 ईस्वी नूं बासर के नगर जिला अमृतसर विच होया। बासर के विच भलियां दा वडेरा राम रैण उन्हां दी वंश विचों बिशनदास जी होए हन जो बड़े मिठे सुभाव वाले भगती रंग च रंगे रहिंदे सन। भगत बिशन का जगत अचला ज्ञानी ज्ञान सिंह जी लिखदे हन इह हट्टी करदे सन। इहनां दा पुत्तर हरजी जिन्हां दी शादी बीबी मलावी नाल लाहौर लागे गलवाली पिंड विच होई उत्थे ही अनाज दा वपार करदिआं काफ़ी धन कमाया। बीबी मलावी बड़ी सूझ वाली स्त्री सी। बंसावली नामे का करता लिखता है हरजी भय वडे सुहिरद तिस ग्रह महल मलावी सुबुद्ध। हरजी वापस बासर के आ गए पहला वाला वपार खूह चमकया। जदों बिशनदास जी चढ़ाई कर गए तो हरजी हरिद्वार फुल लेके गए वह भी उत्थे ही अकाल चलाना कर गए। इन्ह के पुत्र होए हैं तेज भान जी जिहड़े वड्डे वपार नूं संभाल ना सके कारोबार घटदा एक हट्टी ते आ गया पर बड़े धीरज वाले भगती भाव वाले सन हौसला नहीं हारिया। इन्हां दी शादी बीबी लक्ष्मी जो गुणा दी भंडार सी नाल होई।
महिमा प्रकाश का करता लिखता है, धीरज धर्म भगत के हेतु तिस गए मैं लखो गुण सेतु। इन्हां दे घर वड्डे पुत्र अमरदास जी समेत चार पुत्र होए, आग्याकारी तीन सुत चार। यह महिमा प्रकाश का करता लिखता है। अमरदास जी की रुचि बचपन तो ही धार्मिक सी। ज्ञानी ज्ञान सिंह जी लिखते हैं, बाल उम्र में ऐसो कामा कीने सम अवतारन अमा, जो गरीब को सन्मुख आवे खान पान पहरन दिलावे। आप जी की शादी सनखत्रा दे देवी चांदी बच्ची मनशा देवी नाल 27 नवंबर 1502 ईस्वी 1569 विक्रमी नूं होई। ज्ञानी ज्ञान सिंह जी लिखते हैं, आई मनशा देई सुवाणी जो प्रतख लखमी जानी। आप जी दरियाई रेशम का पार करते सन। आप जी ने लोगों लिए खूह लवाया ते 40 साल की उम्र च आपदे घर वड्डी बच्ची दानी का जन्म होया। फिर एक तलाब शुरू किया जिथे हर समय दो मजदूर लगे रहिंदे ते पिंड दे लोग भी हाथ वटाउंदे सन। फिर दो पुत्रा मोहन ते मोहरी का जन्म होया। फिर 1591 विक्रमी 1534 ईस्वी नूं बीबी भानी का जन्म होया। फिर तीर्थ यात्रा शुरू की, तीर्थां ते जाके लोड़वंदां नूं वस्त्र देंदे, 200-200 बंदियां नूं हरिद्वार भोजन छकाउंदे। एक बार उत्थे 10 गऊआं भी दान कीतियां। जद 21वीं बार यात्रा ते हरिद्वार गए तां एक ब्रह्मचारी नाल जो गलबात होई उसने जीवन विच नवां मोड़ लिआंदा। आपदा भगती भाव, धार्मिक रुचियां, धियां पुत्रां, तीर्थ यात्रा बारे और आप जी की महिमा बारे इउं वर्णन किया जाता है। तेज भान दा लाडला बसर के आया, पले कुल दा नूर जो तन लक्ष्मी जाया, पले कुल दा नूर जो तन लक्ष्मी जाया। विरसे विच शुभ गुणा दी मिली गुड़ती सारी, महिमा अमरदास दी दुनिया तो न्यारी, महिमा अमरदास दी दुनिया तो न्यारी। मिठी बाणी बोलदा मन मोहना चेहरा, ठंड पावदा दिला नू पाए जिद्दर फेरा, ठंड पावदा दिला नू पाए जिद्दर फेरा। कोमल दयालू दिल दी होए सोभा पारी, महिमा अमरदास दी दुनिया तो न्यारी, महिमा अमरदास दी दुनिया तो न्यारी। नाल पिता दे अपना सब फर्ज निभाउंदा, खेती बाड़ी किरत विच भी हाथ वटाउंदा, खेती बाड़ी किरत विच भी हाथ वटाउंदा। हट्टी दे भी बैठ दी रूह निर्मल प्यारी, महिमा अमरदास दी दुनिया तो न्यारी, महिमा अमरदास दी दुनिया तो न्यारी। 1502 ईस्वी नूं हो गई शादी, पत्नी बन गई राम कौर देवी चंद शहजादी, पत्नी बन गई राम कौर देवी चंद शहजादी। मोरी मोहन पुत्र शिंगारी, महिमा अमरदास दी दुनिया तो न्यारी, महिमा अमरदास दी दुनिया तो न्यारी। भाग लाए परिवार नू दो दानियां तियां, तोट कोई नहीं लंघ दे दिन वांगर तियां, तोट कोई नहीं लंघ दे दिन वांगर तियां। सुभ दृष्टि नाल वेख दे सब नर ते नारी, महिमा अमरदास दी दुनिया तो न्यारी, महिमा अमरदास दी दुनिया तो न्यारी। जांदे हरिद्वार नूं किते मंजल मिल जे,
दिल दी हो कल्याण जाए कली दिल दी खिल जे दिल दी हो कल्याण जाए कली दिल दी खिल जे कीती तीर्थ यात्रा जा इक्की वारी मई माया अमरदास दी दुनिया तो न्यारी मई माया अमरदास दी दुनिया तो न्यारी यहां तक के ज्योतिषी पदम विच चरनी छत्र चुलेगा सीस ते हो वखरी करनी छत्र चुलेगा सीस ते हो वखरी करनी लाऊगी विच अंबरों सोच उड़ारी मैं माया अमरदास दी दुनिया तो न्यारी मैं माया अमरदास दी दुनिया तो न्यारी रस्ते दे विच आपनू मिलिया ब्रह्मचारी प्रेम च भिज के उस दी करी खातरदारी प्रेम च भिज के उस दी करी खातरदारी कौन गुरु है उस बोली मारी मैं माया अमरदास दी दुनिया तो न्यारी मैं माया अमरदास दी दुनिया तो न्यारी हल्ला कोई भी गुरु ना हल्ला कोई भी गुरु ना मुखों फुरमाया मत्थे ते हाथ मार के साधु पछताया मत्थे ते हाथ मार के साधु पछताया कर लिया जन्म परिष्ट में पाने वाल यारी मैं माया अमरदास दी दुनिया तो न्यारी मैं माया अमरदास दी दुनिया तो न्यारी चुभ गया वांगर तीर दे साधु दा तना नैन कटोरे शलक पे दिल होया दीवाना नैन कटोरे शलक पे दिल होया दीवाना बैबल हो गई आत्मा खा सट करारी मैं माया अमरदास दी दुनिया तो न्यारी मैं माया अमरदास दी दुनिया तो न्यारी सोचन गुजरी उम्र सब विच फोकटा परमा करदा रहा चाहे तीरथी जा परिक्रमा करदा रहा चाहे तीरथी जा परिक्रमा बीत गई विच भटकना जिंद रहण अंधारी मैं माया अमरदास दी दुनिया तो न्यारी मैं माया अमरदास दी दुनिया तो न्यारी दिन सोचा विच लंघदा दिन सोचा विच लंघदा राती नींद ना पैंदी नैणा विच वैराग दी नित गंगा वैंदी नैणा विच वैराग दी नित गंगा वैंदी मिल जे पूरा गुरु ता होए दूर बीमारी मैं माया अमरदास दी दुनिया तो न्यारी मैं माया अमरदास दी दुनिया तो न्यारी तेरे दिल नू लगियां दुख ओही जाने प्रीतम बाजों भुल गए सब पीने खाने प्रीतम बाजों भुल गए सब पीने खाने ओ गुरमुख जावे किस तरह ए जिंद सवारी मैं माया अमरदास दी दुनिया तो न्यारी मैं माया अमरदास दी दुनिया तो न्यारी इस यात्रा समय आप सकेवा लाउण लई लत ते लत धरके पै सन तां इक ज्योतिषी ने आप दे पैर विच पद्म रेखा वेख के दसिया कि आप दे सिर ते एक दिन छत्र झुलेगा।
अगे चल के एक ब्रह्मचारी मिलिया जो प्रेम का बद्धा आप दे पिंड बासर के आ गया। अमरदास जी ने बहुत सेवा की। एक दिन साधु ने अचनचेत पुछया, अमरदास जी आपका गुरु कौन है? अमरदास जी लज्जा महसूस करदिया कह लगे, महाराज गुरु तो मैं अजे कोई धारण नहीं किया। साधु ने हैरानी भरे गुस्से कहा, तो आप नगुरे हो? तुहाडे उत्ते ही नहीं, मैनू अपने उत्ते अफसोस है, जिसने इन्ने दिन नगुरे दे हत्थां दा खा के अपना जन्म भ्रष्ट कर लिया। साधु तो चला गया, पर इस घटना ने आप नू अंदरों हिला के रख दिता। ना दिने चैन, ना रात नू नींद, गुरु की भाल विच इन्नी बेचैनी कि खाना पीना भी भुल गया। अमरदास जी सच की भाल विच जिवें दीवाने बन गए। उस वे दी कहानी नू दलजीत सिंह सेखवां ते रणजीत सिंह चीमा यों बयान करदे हन। ब्रह्मचारी बोला ने दिल नू ऐसा है तड़फाया, विच फोकट कर्मां दे सोचण हीरा जन्म गवाया। ओहो जन्म परिष्ट गया हिरदे पाग शेक ने ताने, एक गुरदे दर्शन लई बन गए अमरदास दीवाने। सच ही साधु ने पहाड़े भंग मैं उम्र गवा ली, जिंद केसर क्यारी सी केसू फुला नाल रला ली। ओ हंसा नू छड़ के ते पाले कागा नाल जराने, एक गुर दे दर्शन लई बन गए अमरदास दीवाने। उर्मले कर्म मेरे पता नहीं होने कदों उजागर, कद पाऊ ठंड सीने सोना चंदन गुरु मलागरा। ओ शो चरण तूड़ जस दी जावना, जिंद दे पल परवाने, एक गुर दे दर्शन लई बन गए अमरदास दीवाने। सब धंधे भुल गए लगन सी उठ दे बिंदे, एक गुर दी दीद बिना रोकिया रुकण ना हंजू बिंदे। दिल आउंदा चैन नहीं रहिंदी, होश ना विच टिकाने, दिल आउंदा चैन नहीं रहिंदी होश ना विच टिकाने, एक गुर दे दर्शन लई बन गए अमरदास दीवाने। मुड़ मुड़ के टुंब रहियां, मुड़ मुड़ के टुंब रहियां चोटां जो साधु ने लाइयां, कुछ सुजे औड़े ना अखियां दीद दियां तेरे हाइयां। ओ गुर शमा मला पलाई बाले काले ने परवाने, एक गुर दे दर्शन लई बन गए अमरदास दीवाने। मुरदा लक्ष्मण नू मिल दे कितों संजीवनी बूटी, मिले प्यारा प्रीत मंजे जावे पींग सदक दी छुट्टी। ओ दिल लहरां उठ रहियां, दर्शन लई बन गए अमरदास दीवाने। मनो गुर दर्शन लई बिन्या दिल अणियाले तीरा, जे मंजल मिली नहीं किस कम शोरत धन जगीरा। अपनी प्यार दे पांदी लई कंचन माटी एक समाने, बड़ी प्यार दे पांदी लई कंचन माटी एक समाने, एक गुर दे दर्शन लई बन गए अमरदास दीवाने। जद रब दी मेहर होवे, जद रब दी मेहर होवे भव जल तर जांदे अण तारू, इसे बैण च बैंदिया नू मिल गया
ਦੇ ਵਿੱਚੋਂ ਦਾਰੂ ਉਹ ਹਿੰਮਤ ਦੇ ਸ਼ਰਦਾਨਾ ਪੂਜੇ ਜਾਂਦੇ ਗੁਰਮੁਖ ਦਾਨੇ ਉਹ ਪੂਜੇ ਜਾਂਦੇ ਗੁਰਮੁਖ ਦਾਨੇ ਇੱਕ ਗੁਰ ਦੇ ਦਰਸ਼ਨ ਲਈ ਬਣ ਗਏ ਅਮਰਦਾਸ ਦੀਵਾਨੇ ਬਾਬਾ ਅਮਰਦਾਸ ਜੀ ਦੇ ਦੂਸਰੇ ਭਰਾਤਾ ਈਸ਼ਰਦਾਸ ਜੀ ਸਨ ਜਿਨ੍ਹਾਂ ਦੇ ਅੱਗੇ ਸੁਪੁੱਤਰ ਹੋਏ ਹਨ ਭਾਈ ਗੁਰਦਾਸ ਜੀ ਜੋ ਸਿੱਖ ਪੰਥ ਦੇ ਮਹਾਨ ਵਿਦਵਾਨ ਹਨ ਜਿਨ੍ਹਾਂ ਦੀਆਂ ਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਆਖਿਆ ਗਿਆ ਹੈ। ਤੀਜੇ ਭਾਈ ਸਨ ਭਾਈ ਖੇਮ ਰਾਏ ਜੀ ਜਿਨ੍ਹਾਂ ਦੇ ਪੁੱਤਰ ਬਾਬਾ ਸਾਵਣ ਮੱਲ ਜੀ ਸਨ। ਚੌਥੇ ਭਰਾ ਸਨ ਮਾਨਕ ਚੰਦ ਜੀ ਜਿਨ੍ਹਾਂ ਦਾ ਪੁੱਤਰ ਜੱਸੂ ਜੀ ਜਿਨ੍ਹਾਂ ਦੇ ਨਾਲ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਦੀ ਸਪੁੱਤਰੀ ਬੀਬੀ ਅਮਰੋ ਜੀ ਵਿਆਹੇ ਹੋਏ ਸਨ, ਜਿਹਦੇ ਬਾਰੇ ਸੂਰਜ ਪ੍ਰਕਾਰ ਦਾ ਕਰਤਾ ਲਿਖਦਾ ਹੈ, ਭਗਤ ਧਾਰ ਬਪ ਆਪਣੋ ਉਪਜੀ ਸਤਿਗੁਰ ਧਾਮ, ਭਾਵ ਜਿਵੇਂ ਭਗਤੀ ਆਪਣਾ ਸਰੀਰ ਧਾਰ ਕੇ ਗੁਰੂ ਅੰਗਦ ਦੇ ਘਰ ਜਨਮੀ ਹੋਵੇ। ਬੀਬੀ ਅੰਮ੍ਰਿਤ ਵੇਲੇ ਉੱਠ ਕੇ ਦੁੱਧ ਰਿੜਕਣਾ ਪਾ ਕੇ ਬਾਣੀ ਪੜ੍ਹਿਆ ਕਰਦੀ ਸੀ। ਅੱਜ ਜਦੋਂ ਬੜੇ ਸ਼ਾਂਤ ਵਾਤਾਵਰਣ ਵਿੱਚ ਬੀਬੀ ਨੇ ਪਿਆਰ ਨਾਲ ਮਿੱਠੀ ਧੁਨ ਵਿੱਚ ਬਾਣੀ ਗਾਉਣੀ ਸ਼ੁਰੂ ਕੀਤੀ ਤਾਂ ਗੁਰੂ ਅਮਰਦਾਸ ਮਹਾਰਾਜ ਨੇ ਸੁਣਿਆ ਤਾਂ ਮਾਨੋ ਕਾਲਜੇ ਵਿੱਚ ਠੰਡ ਪੈ ਗਈ। ਕਹਿੰਦੇ ਇਸ ਨੂੰ ਪੁੱਛੀਏ ਇਹ ਕਿਹਦੀ ਬਾਣੀ ਹੈ, ਇਹੋ ਹੀ ਸ਼ਾਇਦ ਪੂਰਾ ਗੁਰੂ ਹੋਵੇਗਾ ਜਿਸ ਦੀ ਇਹ ਬਾਣੀ ਹੈ। ਜੇ ਐਸਾ ਗੁਰੂ ਮਿਲ ਜਾਵੇ ਤਾਂ ਖਜਾਵਾਂ ਵਿੱਚ ਹੀ ਬਹਾਰਾਂ ਆ ਸਕਦੀਆਂ ਹਨ। ਇਹ ਸਾਰੇ ਵਾਤਾਵਰਨ ਨੂੰ ਮੇਰੇ ਨਾਲ ਦੇ ਸਾਥੀ ਉਹ ਬਿਆਨ ਕਰਦੇ ਹਨ। ਅੰਮ੍ਰਿਤ ਵੇਲਾ ਤੜਕੇ ਸਾਜ ਵਜਾਏ ਟਲੀਆਂ ਨੇ ਅੰਮ੍ਰਿਤਾ, ਵੇਲਾ ਤੜਕੇ ਸਾਜ ਵਜਾਏ ਟਲੀਆਂ ਨੇ ਉਹ ਗਿੜਪੇ ਖੂਹ ਦੇ ਕਿਦਰੇ ਛੇੜੇ ਰਾਗ ਚਲਾਰਾ, ਗਿੜਪੇ ਖੂਹ ਦੇ ਕਿਦਰੇ ਛੇੜੇ ਰਾਗ ਚਲਾਰਾ, ਜੁੜ ਗਏ ਭਗਤ ਪ੍ਰੇਮੀ ਰਸੀਏ ਸੱਚੇ ਨਾਮ ਦੇ, ਜੁੜ ਗਏ ਭਗਤ ਪ੍ਰੇਮੀ ਰਸੀਏ ਸੱਚੇ ਨਾਮ ਦੇ ਓ ਕੁਦਰਤ ਮੌਲੀ ਖੜੀਆਂ ਸੱਚ ਦੀਆਂ ਗੁਲਜ਼ਾਰਾਂ, ਕੁਦਰਤ ਮੌਲੀ ਖੜੀਆਂ ਸੱਚ ਦੀਆਂ ਗੁਲਜ਼ਾਰਾਂ, ਇੱਧਰ ਅਮਰਦਾਸ ਜੀ ਵਿਆਕੁਲ ਸੱਚੇ ਗੁਰਬਾਜੋਂ, ਇੱਧਰ ਅਮਰਦਾਸ ਜੀ ਵਿਆਕੁਲ ਸੱਚੇ ਗੁਰਬਾਜੋਂ, ਪੂਰਾ ਗੁਰੂ ਨਾ ਲੱਭਾ ਕੀਤੇ ਯਤਨ ਹਜ਼ਾਰਾਂ, ਹੋ ਪੂਰਾ ਗੁਰੂ ਨਾ ਲੱਭਾ ਕੀਤੇ ਯਤਨ ਹਜ਼ਾਰਾਂ, ਪੂਰਾ ਗੁਰੂ ਨਾ ਲੱਭਾ ਕੀਤੇ ਯਤਨ ਹਜ਼ਾਰਾਂ, ਉੱਧਰ ਦੁੱਧ ਰਿੜਕਣਾ ਪਾ ਕੇ ਬੀਬੀ ਅਮਰੋ ਨੇ, ਉੱਧਰ ਦੁੱਧ ਰਿੜਕਣਾ ਪਾ ਕੇ ਬੀਬੀ ਅਮਰੋ ਨੇ ਲਾਈਆਂ ਮੁੱਖ ਚੋਂ ਮਿੱਠੀਆਂ ਗੁਰਬਾਣੀ ਦੀਆਂ ਟਾਰਾਂ, ਲਾਈਆਂ ਮੁੱਖ ਚੋਂ ਮਿੱਠੀਆਂ ਗੁਰਬਾਣੀ ਦੀਆਂ ਟਾਰਾਂ, ਸੁਣ ਲਈ ਅਮਰਦਾਸ ਜਾਂ ਮਿੱਠੀ ਧੁਨ ਗੁਰਬਾਣੀ ਦੀ, ਸੁਣ ਲਈ ਅਮਰਦਾਸ ਜਾਂ ਮਿੱਠੀ ਧੁਨ ਗੁਰਬਾਣੀ ਦੀ, ਉਹ ਤਨ ਮਨ ਸੀਤਲ ਹੋਇਆ ਖੜਕੀਆਂ ਦਿਲ ਦੀਆਂ ਤਾਰਾਂ, ਤਨ ਮਨ ਸੀਤਲ ਹੋਇਆ ਖੜਕੀਆਂ ਦਿਲ ਦੀਆਂ ਤਾਰਾਂ, ਇੱਕ ਇੱਕ ਅੱਖਰ ਦਿਲ ਵਿੱਚ ਖੁੱਭ ਗਿਆ ਵਾਂਗ ਰਤੀਰ ਦੇ, ਇੱਕ ਇੱਕ ਅੱਖਰ ਦਿਲ ਵਿੱਚ ਖੁੱਭ ਗਿਆ ਵਾਂਗ ਰਤੀਰ ਦੇ, ਤਪਦੇ ਦਿਲ ਤੇ ਪੈ ਗਈਆਂ ਅੰਮ੍ਰਿਤ ਦੀਆਂ ਬੁਹਾਰਾਂ, ਤਪਦੇ ਦਿਲ ਤੇ ਪੈ ਗਈਆਂ ਅੰਮ੍ਰਿਤ ਦੀਆਂ ਬੁਹਾਰਾਂ, ਸੁਣ ਕੇ ਮਿੱਠੀ ਬਾਣੀ ਲਾਲੀ ਆ ਗਈ ਚਿਹਰੇ ਤੇ, ਚਿਹਰੇ ਤੇ ਸੁਣ ਕੇ ਮਿੱਠੀ ਬਾਣੀ ਲਾਲੀ ਆ ਗਈ ਚਿਹਰੇ ਤੇ, ਉਹ ਘਰ ਚੋਂ ਦਾਰੂ ਮਿਲਿਆ ਗਈਆਂ ਬਦਲ ਨੁਹਾਰਾਂ, ਘਰ ਚੋਂ ਦਾਰੂ ਮਿਲਿਆ ਗਈਆਂ ਬਦਲ ਨੁਹਾਰਾਂ, ਕਹਿੰਦਾ ਪੁੱਛੀਏ ਬੇਟੀ ਕੋਲੋਂ ਕਿਸ ਦੀ ਬਾਣੀ ਹੈ, ਕਹਿੰਦੇ ਪੁੱਛੀਏ ਬੇਟੀ ਕੋਲੋਂ ਕਿਸ ਦੀ ਬਾਣੀ ਹੈ, ਕਹਿੰਦੇ ਪੁੱਛੀਏ ਬੇਟੀ ਕੋਲੋਂ ਕਿਸ ਦੀ ਬਾਣੀ ਹੈ, ਉਹ ਉਸ ਦੇ ਦਰਸ਼ਨ ਕਰਕੇ ਤਪਦਾ ਹਿਰਦਾ ਅਠਾਰਾਂ, ਹੋ ਉਸ ਦੇ ਦਰਸ਼ਨ ਕਰਕੇ ਤਪਦਾ ਹਿਰਦਾ ਠਾਰਾਂ, ਉਸ ਦੇ ਦਰਸ਼ਨ ਕਰਕੇ ਤਪਦਾ ਹਿਰਦਾ ਠਾਰਾਂ, ਪੂਰਾ ਗੁਰ ਜੇ ਮਿਲ ਜੇ ਜੀਵਨ ਸਫਲਾ ਹੋ ਜਾਵੇ, ਪੂਰਾ ਗੁਰ ਜੇ ਮਿਲ ਜੇ ਜੀਵਨ ਸਫਲਾ ਹੋ ਜਾਵੇ, ਉਹ ਦਿਲ ਦੀ ਭੜਕਣ ਮੁੱਕ
ਮੁੱਕੇ ਮਾਨਸ ਜਨਮ ਸਵਾਰਾ ਦਿਲ ਦੀ ਭੜਕਣ ਮੁੱਕੇ ਮਾਨਸ ਜਨਮ ਸਵਾਰਾ ਗੁਰਮੁਖ ਸਿੰਘਾਂ ਜਦ ਵੀ ਭਾਗ ਜਾਗਦੇ ਬੰਦੇ ਦੇ ਗੁਰਮੁਖ ਸਿੰਘਾਂ ਜਦ ਵੀ ਭਾਗ ਜਾਗਦੇ ਬੰਦੇ ਦੇ ਉਹ ਪਤਝੜ ਵਿੱਚੋਂ ਹੀ ਵਿਰ ਪੈਦਾ ਹੋਣ ਬਹਾਰਾਂ ਪਤਝੜ ਵਿੱਚੋਂ ਹੀ ਵਿਰ ਪੈਦਾ ਹੋਣ ਬਹਾਰਾਂ ਸਮੇਂ ਦੇ ਆਪਣੇ ਰੰਗ ਹੋਇਆ ਕਰਦੇ ਹਨ ਇੱਕ ਗੁਰੂ ਪੁੱਤਰੀ ਦੂਜਾ ਅੰਮ੍ਰਿਤ ਵੇਲਾ ਤੀਜੀ ਮਿੱਠੀ ਬਾਣੀ ਚੌਥੇ ਸ਼ਰਧਾ ਤੇ ਪੰਜਵੀਂ ਮਧੁਰ ਕੰਠ ਚੋਂ ਨਿਕਲੀ ਹੋਈ ਹਿਰਦਾ ਵਿੰਦੀ ਬਾਣੀ ਮਾਨੋ ਮੋਏ ਨੂੰ ਜ਼ਿੰਦਗੀ ਮਿਲ ਗਈ ਹੋਵੇ ਜਦੋਂ ਪੁੱਛਣ ਤੇ ਕਿਹਾ ਕਿ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਜਿਨ੍ਹਾਂ ਦੀ ਥਾਂ 'ਤੇ ਇਸ ਵੇਲੇ ਮੇਰੇ ਪਿਤਾ ਜੀ ਹਨ ਪਛਤਾਵੇ ਦੇ ਹੰਝੂ ਨੇਤਰਾਂ 'ਚ ਲੈ ਕੇ ਕਹਿਣ ਲੱਗੇ ਬੇਟਾ ਮੈਂ ਤਾਂ ਭੁੱਲਿਆ ਹੀ ਰਿਹਾ ਮੇਰੇ ਰੋਗ ਦਾ ਦਾਰੂ ਤਾਂ ਘਰ ਵਿੱਚ ਹੀ ਸੀ ਅਤੇ ਮੈਂ ਤੀਰਥੀ ਭਟਕਦਾ ਰਿਹਾ ਮੈਨੂੰ ਆਪਣੇ ਪਿਤਾ ਦੇ ਦਰਸ਼ਨ ਕਰਵਾ ਦੇ ਕਿਉਂਕਿ ਸਮੇਂ ਤੋਂ ਪਹਿਲਾਂ ਕਦੇ ਕਿਸੇ ਨੂੰ ਦਾਤ ਨਹੀਂ ਮਿਲਦੀ ਸਤਿਗੁਰਾਂ ਨੇ ਬਾਣੀ ਵਿੱਚ ਕਿਹਾ ਪੂਰਬ ਕਰਮ ਅੰਕਰ ਜਾ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ ਭਾਗਾਂ ਤੋਂ ਬਿਨਾਂ ਸੱਚਾ ਸਤਿਗੁਰੂ ਮਿਲ ਨਹੀਂ ਸਕਦਾ ਸੋ ਸੱਚੇ ਸਤਿਗੁਰ ਦੀ ਭਾਲ ਵਿੱਚ ਜਿਵੇਂ ਪਿਆਰ ਭਿੱਜੀ ਤੜਪਦੀ ਆਤਮਾ ਨੇ ਗੁਰਦਰਸ਼ਨਾਂ ਲਈ ਆਪਣੀ ਨੂੰਹ ਰਾਣੀ ਨੂੰ ਜੋ ਕਿਹਾ ਉਹਨਾਂ ਸ਼ਬਦਾਂ ਨੂੰ ਮੇਰੇ ਨਾਲ ਦੇ ਸਾਥੀ ਉਹ ਬਿਆਨ ਕਰਦੇ ਹਨ ਹੱਥ ਜੋੜ ਕੇ ਆਖਦੇ ਬੱਚੀਏ ਨੀ ਹੱਥ ਜੋੜ ਕੇ ਆਖਦੇ ਬੱਚੀਏ ਨੀ ਮੈਥੋਂ ਸੱਚ ਦਾ ਨਹੀਂ ਵਪਾਰ ਹੋਇਆ ਪਾਉਂਦਿਆਂ ਦੀ ਉਮਰਾ ਬੀਤ ਗਈ ਤੀਰਥੀ ਪਾਉਂਦਿਆਂ ਦੀ ਦਰਸਾ ਗੰਗਾ ਦਾ ਚਾਏ ਇੱਕੀ ਵਾਰ ਹੋਇਆ ਹੱਥਾਂ ਜੋੜ ਕੇ ਆਖਦੇ ਬੱਚੀਏ ਨੀ ਹੱਥਾਂ ਜੋੜ ਕੇ ਆਖਦੇ ਬੱਚੀਏ ਨੀ ਮੈਥੋਂ ਸੱਚ ਦਾ ਨਹੀਂ ਵਪਾਰ ਹੋਇਆ ਉਹ ਉਮਰਾਂ ਬੀਤ ਗਈ ਤੀਰਥੀ ਪਾਉਂਦਿਆਂ ਦੀ ਉਮਰਾਂ ਬੀਤ ਗਈ ਤੀਰਥੀ ਪਾਉਂਦਿਆਂ ਦੀ ਦਰਸਾ ਗੰਗਾ ਦਾ ਚਾਏ ਇੱਕੀ ਵਾਰ ਹੋਇਆ ਚੁੰਮੇ ਲੱਖਾਂ ਸਾਧੂਆਂ ਦੇ ਚਾਹੇ ਚਰਨ ਚੁੰਮੇ ਮੇਰੇ ਜੀਵਨ ਦਾ ਬੇੜਾ ਨਾ ਪਾਰ ਹੋਇਆ ਓ ਜੀ ਦੀ ਦੀਦ ਲਈ ਤਰਸਦੇ ਨੈਣ ਮੇਰੇ ਨੈਣ ਮੇਰੇ ਨੈਣ ਮੇਰੇ ਜੀ ਦੀ ਦੀਦ ਲਈ ਤਰਸਦੇ ਨੈਣ ਮੇਰੇ ਸੱਚੇ ਗੁਰਾਂ ਦਾ ਨਹੀਂ ਦਦਾਰ ਹੋਇਆ ਮਾਲਾ ਫੇਰਦੇ ਕਸੇ ਪੋਟੇ ਮਾਲਾ ਫੇਰਦੇ ਕਸੇ ਪੋਟੇ ਅਮਰਾ ਦਾਸ ਨਿਗਰਾ ਲਾਚਾਰ ਹੋਇਆ ਬਿਲਕ ਰਿਹਾ ਪਪੀਹਾ ਜੋ ਬੂੰਦ ਬਾਜੋ ਬੂੰਦ ਬਾਜੋ ਬੂੰਦ ਬਾਜੋ ਵਿਲਕਾ ਰਿਹਾ ਪਪੀਹਾ ਜੋ ਬੂੰਦ ਬਾਜੋ ਗੁਰਮੁਖਾ ਦਰਸ਼ਨਾ ਲਈ ਵੇ ਕਰਾਰ ਹੋਇਆ ਬਾਪੂ ਅਮਰਦਾਸ ਦੀ ਇਸ ਵਿਆਕਲ ਅਵਸਥਾ ਨੂੰ ਵੇਖ ਕੇ ਬੀਬੀ ਅਮਰੋ ਖਡੂਰ ਸਾਹਿਬ ਜਾਣ ਲਈ ਤਿਆਰ ਹੋ ਗਏ ਅਗਲੇ ਦਿਨ ਜਦੋਂ ਅਮਰਦਾਸ ਜੀ ਖਡੂਰ ਪੁੱਜੇ ਤਾਂ ਕੁੜਮਾਚਾਰੀ ਵਜੋਂ ਗੁਰੂ ਅੰਗਦ ਦੇਵ ਜੀ ਨੇ ਉੱਠ ਕੇ ਹੜ ਕੇ ਸਤਿਕਾਰ ਨਾਲ ਬਰਾਬਰ ਬਿਠਾਉਣਾ ਚਾਹਿਆ ਤਾਂ ਅਮਰਦਾਸ ਜੀ ਨੇ ਹੱਥ ਜੋੜ ਕੇ ਕਿਹਾ ਦੀਨ ਦੁਨੀ ਦੇ ਸ਼ਹਿਨਸ਼ਾਹ ਮੈਂ ਰਿਸ਼ਤੇਦਾਰ ਨਹੀਂ ਸਗੋਂ ਆਪਣਾ ਦਾਸ ਬਣ ਕੇ ਆਪਣੇ ਚਰਨਾਂ ਵਿੱਚ ਆਇਆ ਹਾਂ
ਗੁਰੂ ਵਾਲਾ ਬਣਾ ਕੇ ਨਥਾਵੇਂ ਨੂੰ ਚਰਨਾਂ ਵਿੱਚ ਥਾਂ ਬਖਸ਼ੋ। ਮੈਂ ਤਾਂ ਸਿੱਖ ਬਣਨ ਵਾਸਤੇ ਆਇਆ ਹਾਂ। ਇੰਨੇ ਕਹਿੰਦਿਆਂ ਹੋਇਆ ਸਤਿਗੁਰੂ ਚਰਨਾਂ 'ਤੇ ਢਹਿ ਪੈ ਅਤੇ ਨੇਤਰਾਂ 'ਚੋਂ ਜਲ ਧਾਰਾ ਵਹਿ ਤੁਰੀ। ਦੂਜੇ ਪਾਤਸ਼ਾਹ ਨੇ ਕਿਹਾ, ਉੱਠੋ ਅਮਰਦਾਸ ਜੀ, ਕੋਈ ਕਿਸੇ ਨੂੰ ਕੁਝ ਨਹੀਂ ਦੇ ਸਕਦਾ, ਭਲੇ ਸਮੇਂ ਆਏ ਹੋ, ਸੇਵਾ ਕਰੋ, ਜਿਸਨੇ ਪਾਈ ਹੈ ਸੇਵਾ ਤੋਂ ਪਾਈ ਹੈ। ਬਸ ਉਸ ਦਿਨ ਤੋਂ ਬਾਬਾ ਅਮਰਦਾਸ ਜੀ ਸੇਵਾ ਵਿੱਚ ਜੁੱਟ ਗਏ। ਸੰਗਤ ਨੂੰ ਪੱਖਾ ਝੱਲਣਾ, ਜਲ ਛਕਾਉਣਾ, ਲੰਗਰ ਲਈ ਬਾਲਣ ਲਿਆਉਣਾ, ਜੂਠੇ ਭਾਂਡੇ ਮਾਂਜਣਾ ਆਦਿ ਸੇਵਾਵਾਂ ਸ਼ਰਧਾ ਨਾਲ ਕਰਦੇ। ਅੱਧੀ ਰਾਤ ਉੱਠ ਕੇ ਦਰਿਆ ਬਿਆਸਾ ਤੋਂ ਗੋਂਦਵਾਲ ਸਾਹਿਬ ਜਾ ਕੇ ਜਲ ਦੀ ਗਾਗਰ ਭਰ ਕੇ ਅੰਮ੍ਰਿਤ ਵੇਲੇ ਖਡੂਰ ਸਾਹਿਬ ਪੁੱਜ ਕੇ ਆਪਣੇ ਹੱਥੀਂ ਆਪਣੇ ਗੁਰਦੇਵ ਦਾ ਇਸ਼ਨਾਨ ਪਿਆਰ ਨਾਲ ਕਰਾਉਂਦੇ। ਮੀਂਹ, ਹਨੇਰੀ, ਝੱਖੜ, ਗਰਮੀ, ਸਰਦੀ ਦੀ ਪਰਵਾਹ ਨਾ ਕਰਦੇ ਲਗਾਤਾਰ 11 ਸਾਲ 1598 ਬਿਕਰਮੀ ਤੋਂ 1609 ਬਿਕਰਮੀ ਤੱਕ ਸੇਵਾ ਵਿੱਚ ਗੁਜ਼ਾਰ ਦਿੱਤੇ। ਲੋਕਾਂ ਦੇ ਤਾਨੇ ਮਿਹਣਿਆਂ ਦੀ ਕੋਈ ਪਰਵਾਹ ਨਾ ਕੀਤੀ। ਰੋਜ਼ ਗਾਗਰ ਭਰ ਕੇ ਰਸਤੇ ਵਿੱਚ 5 ਫੁੱਟ ਉੱਚਾ ਥੜਾ ਬਣਾਇਆ ਹੋਇਆ ਸੀ, ਜਿਸ ਨੂੰ ਅੱਜ ਕੱਲ੍ਹ ਗੁਰਦੁਆਰਾ ਜਿੱਥੇ ਦਮਦਮਾ ਸਾਹਿਬ ਆਖਿਆ ਜਾਂਦਾ ਹੈ। ਗਾਗਰ ਥੜੇ 'ਤੇ ਰੱਖ ਕੇ ਸਾਹ ਲੈ ਕੇ ਫਿਰ ਗਾਗਰ ਚੁੱਕ ਕੇ ਖਡੂਰ ਸਾਹਿਬ ਨੂੰ ਤੁਰ ਪੈਂਦੇ। ਕਿਸੇ ਹਾਲ ਵਿੱਚ ਵੀ ਇਸ਼ਨਾਨ ਦਾ ਸਮਾਂ ਨਹੀਂ ਖੁੰਝਣ ਦਿੱਤਾ। ਲੰਮੀ ਕਠਿਨ ਘਾਲਣਾ ਨੂੰ ਫਲ ਲੱਗਣ ਦਾ ਵਕਤ ਆ ਗਿਆ। ਬਾਰਿਸ਼ ਹੋ ਰਹੀ ਸੀ, ਠੰਡੀ ਹਵਾ ਝੱਖੜ ਦਾ ਰੂਪ ਬਣ ਕੇ ਵਗ ਰਹੀ ਸੀ, ਸਰਦੀ ਜੋਬਨ 'ਤੇ ਸੀ। ਖਡੂਰ ਸਾਹਿਬ ਪੁੱਜ ਕੇ ਜਲਾਇਆਂ ਦੇ ਘਰ ਖੱਡੀ ਵਿੱਚ ਜਾ ਡਿੱਗੇ, ਪਰ ਫਿਰ ਵੀ ਸਿਰ ਤੋਂ ਗਾਗਰ ਨਹੀਂ ਡਿੱਗਣ ਦਿੱਤੀ। ਤਨ ਹੈ ਮੇਰੇ ਪਾਤਸ਼ਾਹ। ਜਦੋਂ ਖੜਾਕ ਸੁਣ ਕੇ ਜਲਾਏ ਨੇ ਪੁੱਛਿਆ ਘਰ ਵਾਲੀ ਨੂੰ, ਤਾਂ ਸੜਦੀ ਬਲਦੀ ਨੇ ਕਿਹਾ, ਜੇ ਅਮਰੂ ਬੇਨਾਵਾ ਹੋਗਾ ਜੋ ਸਦਾ ਹੈ ਭੜਕਦਾ ਫਿਰਤਾ, ਨਾ ਕਭੂ ਚੈਨ ਕਰਤਾ ਵਕਾਰਾ ਹੋਤਾ ਐਸਾ। ਜਦੋਂ ਇਹ ਸ਼ਬਦ ਸੁਣੇ ਹਨ, ਮੇਰੇ ਪਾਤਸ਼ਾਹ ਨੇ ਕਿਹਾ, ਦੀਵਾਨੀ ਕਿਆ ਭਗਤੀ ਹੈ ਗੁਰੂ ਕੀ ਸ਼ਾਨ ਮੇਂ, ਉਸੇ ਦਮ ਹੋ ਗਈ ਪਗਲੀ, ਇਸ਼ਾਰਾ ਹੋ ਤੋ ਐਸਾ। ਸਤਿਗੁਰਾਂ ਨੇ ਕਿਹਾ, ਚੱਲੀਏ ਅਮਰੂ ਨਥਾਵਾਂ ਕਿਵੇਂ ਹੋਇਆ, ਗੁਰੂ ਵਾਲੇ ਕਿਤੇ ਨਥਾਵੇਂ ਹੁੰਦੇ ਹਨ? ਮੇਰੇ ਸਿਰ ਤਾਂ ਦੀਨ ਦੁਨੀ ਦੇ ਪਾਤਸ਼ਾਹ ਦਾ ਹੱਥ ਹੈ, ਸੁਤੇ ਸਦ ਨਿਕਲੇ ਜਿਵੇਂ ਬੋਲ ਪੂਰੇ ਹੋਏ, ਅਤੇ ਜਿਵੇਂ ਮਹਾਨ ਸੇਵਾ ਬਾਬਾ ਅਮਰਦਾਸ ਜੀ ਨੇ ਕਰਕੇ ਗੁਰੂ ਕੋਲੋਂ ਮਹਾਨ ਪਦਵੀ ਪਾਈ, ਉਹ ਸੀਨ ਨੂੰ ਦਤਾਰੇ ਛੰਦ ਰਾਹੀਂ ਜੋਗਾ ਸਿੰਘ ਜੋਗੀ ਦਾ ਜਥਾ ਇਉਂ ਬਿਆਨ ਕਰਦਾ। ਸ਼ਰਧਾ ਨਾਲ ਜੇ ਰਹੇ ਨਸਾਨ ਲੱਗਾ ਕਿਹੜਾ ਕੰਮ ਜੋ ਉਸ ਦਾ ਨਾ ਹੋਵੇ, ਪਿੱਛੇ ਭਗਤਾਂ ਦੇ ਫਿਰੇ ਭਗਵਾਨ ਭੱਜਾ, ਮਗਰ ਵਛੜੂ ਜਿਸ ਤਰ੍ਹਾਂ ਗਾ ਹੋਵੇ, ਇੱਕ ਘੜੀ ਦੇ ਮਿੰਟਰਾਂ ਜੁਦਾ ਹੋਵੇ, ਪੁੱਤ ਨਾਲੋਂ ਨਾ ਜਿਸ ਤਰ੍ਹਾਂ ਮਾਂ ਹੋਵੇ, ਪਾਣੀ ਪਾਈਏ ਜਿਸ ਦਰਖਤ ਨੂੰ ਨੇਕ ਦਿਲ ਤੋਂ, ਠੰਡੀ ਕਿਉਂ ਨਾ ਉਸ ਦੀ ਛਾਂ ਹੋਵੇ। ਸ੍ਰੀ ਗਾਗਰ ਮੋਢੇ 'ਤੇ ਪਿਛਲੀ ਰਾਤ ਪੈਰ ਦੇ ਤੜਕੇ ਤੁਰ ਪਏ ਖਡੂਰੋਂ ਸੀ, ਬਾਣੀ ਗੁਰੂ ਨਾਨਕ ਦੀ ਪੜ ਕੇ ਹੋ ਜਾਏ ਕੁਵੇਲਾ ਨਾ, ਕਾਲੇ ਕਦਮੀ ਤੁਰ ਆ ਜਾਵੇ, ਬਨ ਭਰਿਆ ਸ਼ਰਧਾ ਦਾ ਪਿਛਲੀ ਉਮਰ ਸੇਵ ਕਮਾਵੇ, ਨੀਵਰ ਪਿਆ ਜੋਰਾਂ ਦੀ ਪੰਛੀ ਆਲਣਿਆਂ ਚੋਂ ਬੋਲੇ, ਤੀਜਾ ਗੁਰੂ ਪੰਦ ਪਿਆ ਹਿਰਦਾ ਰਤਾ ਨੇ ਅੰਦਰੋਂ ਡੋਲੇ, ਪਿਛਲੀ ਉਮਰੇ ਸੇਵ ਕਮਾਵੇ, ਸ਼ੁਕਰ ਛਿੱਟਾਂ ਨੇ ਜਾਵੇ ਹਵਾ ਹੁਲਾਰੇ ਖਾਂਦੀ, ਵਾਛੜ ਦਾ ਜ਼ੋਰ ਪਿਆ ਤਾਂ ਵੀ ਜਿੰਦ ਨਹੀਂ ਕਬਰ ਹੰਦੀ, ਗੁਰ ਦੇ ਇਸ਼ਨਾਨ ਲਈ ਗਾਗਰ ਤੜਕੇ ਰੋਜ਼ ਲਿਆਵੇ, ਮਨ ਭਰਿਆ ਸ਼ਰਧਾ ਦਾ ਪਿਛਲੀ ਉਮਰੇ ਸੇਵ ਕਮਾਵੇ। ਕੀ ਸੇਵਾ ਸੱਚ ਨਿਸ਼ਾਨਾ, ਚੌਧਰ ਦੀ ਭੁੱਖ ਨਹੀਂ ਗੁਰ ਕੀ ਬਾਣੀ ਨਾਲ ਯਾਰਾਨਾ, ਸਮਾਂ ਵੰਗਾਰ ਰਿਹਾ ਸੀ, ਸਮਾਂ ਵੰਗਾਰ ਰਿਹਾ, ਪੁਰਖਾ ਦੇਰੀ ਨਾ ਲੱਗ ਜਾਵੇ, ਮਨ ਭਰਿਆ ਸ਼ਰਦਾਰਾ ਪਿਛਲੀ ਉਮਰੇ ਸੇਵ ਕਮਾਵੇ। ਗਾਗਰ ਭਰ ਤੁਰਿਆ ਸਿੱਧਾ ਵੱਲ ਖਡੂਰ ਦੇ ਜਾਵੇ, ਕੰਮ ਵੱਲ ਧਿਆਨ ਦੁੜਾ ਆਪਣੀ ਡਿਊਟੀ ਨਹੀਂ ਭਲਾਵੇ, ਜਪ ਜੀ ਦਾ ਜਾਪ ਕਰੇ ਬਾਣੀ ਗੁਰੂ ਨਾਨਕ ਦੀ ਗਾਵੇ, ਬਾਣੀ ਗੁਰੂ
ਕਿਸ਼ਨੀ ਉਮਰੇ ਸੇਵ ਕਮਾਵੇ। ਇੱਕ ਰਾਤ ਹਨੇਰੀ ਸੀ, ਦੂਜੀ ਗੁਰਾਂ ਦੀ ਉਮਰ ਵਡੇਰੀ, ਕੁਝ ਜਾਣਾ ਮੌਕੇ ਤੇ ਹੈ ਸੀ ਦਿਲ ਦੇ ਵਿੱਚ ਦਲੇਰੀ। ਉਹ ਮਜ਼ਦੂਰੀ ਜੱਗ ਦਿੰਦਾ ਜਨ ਕੀ ਕਾਰ ਮਦਰਤਾ ਜਾਵੇ, ਮਨ ਭਰਿਆ ਸ਼ਰਧਾ ਦਾ ਪਿਛਲੀ ਉਮਰੇ ਸੇਵ ਕਮਾਵੇ। ਉਸ ਟੋਏ ਚ ਡਿੱਗ ਕੇ ਵੀ ਗਾਗਰ ਨਹੀਂ ਮੋਢੇ ਤੋਂ ਛੱਡੀ। ਉਹ ਘਟ ਘਟ ਦੀ ਜਾਣੇ ਉਹ ਜਿਹੜਾ ਨੀਚੋਂ ਊਚ ਬਣਾਵੇ, ਜਿਹੜਾ ਨੀਚੋਂ ਊਚ ਬਣਾਵੇ, ਮਨ ਭਰਿਆ ਸ਼ਰਧਾ ਦਾ ਪਿਛਲੀ ਉਮਰੇ ਸੇਵ ਕਮਾਵੇ। ਤੱਕ ਕਿਹਾ ਜੁਲਾਈ ਨੇ, ਤੱਕ ਕਿਹਾ ਜੁਲਾਈ ਨੇ, ਇਹ ਹੈ ਅਮਰੂ ਖਾਸ ਨਥਾਵਾਂ, ਕਰ ਦਿੱਤਾ ਕਰ ਦਿਆਨੇ ਕਹਿੰਦਾ ਕੁੜਮਾ ਕੋਲੋਂ ਟੁੱਕ ਖਾਵਾਂ। ਘਰ ਬੈਠਾ ਕੁੜਮਾ ਦੇ ਜੀ ਅਮਰੂ ਆਟਾ ਵਾਵੇ, ਮਨ ਭਰਿਆ ਸ਼ਰਧਾ ਦਾ ਪਿਛਲੀ ਉਮਰੇ ਸੇਵ ਕਮਾਵੇ। ਕਿਉਂ ਹੋ ਗਈ ਕਮਲੀ ਤੂੰ, ਤੀਜੇ ਸਤਿਗੁਰਾਂ ਨੇ ਫਰਮਾਇਆ, ਉਹ ਚੱਲੀ ਜੁਲਾਹੀ ਨੇ ਲੀੜੇ ਪਾੜੇ ਰੌਲਾ ਪਾਇਆ। ਉਹ ਵਿੱਚ ਭਰੇ ਦੀਵਾਨ ਦੇ ਜੀ ਜਲਾਇਆ ਕੋਲ ਗੁਰਾਂ ਦੇ ਆਵੇ, ਮਨ ਭਰਿਆ ਸ਼ਰਧਾ ਦਾ ਪਿਛਲੀ ਉਮਰੇ ਸੇਵ ਕਮਾਵੇ। ਮਾਰੇ ਮਾਰਿਆਂ ਦਾ ਆਖਾ ਗੁਰਾਂ ਨੇ ਗਲ ਨਾਲ ਲਾ ਕੇ, ਇਹ ਤਾਣ ਤਾਣਿਆਂ ਦਾ ਆਖਾ ਤਿਲਕ ਗਦੀ ਦਾ ਲਾ ਕੇ। ਉਹ ਗੁਰਮੁਖ ਬਣ ਲਾਲ ਤਰੇ ਜੋਗੀ ਜੇ ਭਾਵੇ, ਜੋਗੀ ਜੇ ਦਾ ਤੈਨੂੰ ਭਾਵੇ, ਮਨ ਭਰਿਆ ਸ਼ਰਧਾ ਦਾ ਪਿਛਲੀ ਉਮਰੇ ਸੇਵ ਕਮਾਵੇ। ਸ਼ਰਧਾ ਤੇ ਭਰੋਸਾ ਹੀ ਸਿੱਖੀ ਦੇ ਥੰਮ ਹਨ। ਬਾਬਾ ਅਮਰਦਾਸ ਜੀ ਨੂੰ ਕਿੰਨਾ ਆਪਣੇ ਗੁਰੂ ਤੇ ਭਰੋਸਾ ਤੇ ਮਾਣ ਸੀ। ਜਲਾਈ ਝੱਲੀ ਹੋਣ ਤੇ ਜਲਾਇਆ ਉਸ ਨੂੰ ਗੁਰੂ ਦਰਬਾਰ ਵਿੱਚ ਲੈ ਕੇ ਆਇਆ, ਸਾਰੀ ਕਹਾਣੀ ਸੁਣਾਈ। ਸੁਣ ਕੇ ਗੁਰੂ ਅੰਗਦ ਮਹਾਰਾਜ ਜੀ ਦੇ ਨੇਤਰ ਭਰ ਆਏ। ਹਜ਼ੂਰ ਨੇ ਘੁੱਟ ਕੇ ਬਾਬਾ ਅਮਰਦਾਸ ਜੀ ਨੂੰ ਛਾਤੀ ਨਾਲ ਲਾ ਲਿਆ। ਪਾਤਸ਼ਾਹ ਕਹਿਣ ਲੱਗੇ, ਪਹਿਲਾਂ ਤੁਸੀਂ ਸਾਡਾ ਇਸ਼ਨਾਨ ਕਰਾਉਂਦੇ ਸੋ, ਅੱਜ ਅਸੀਂ ਆਪ ਤੁਹਾਡਾ ਇਸ਼ਨਾਨ ਕਰਾਉਂਦੇ ਹਾਂ। ਸੋਹਣੇ ਕੱਪੜੇ ਪਹਿਨਾ ਕੇ ਗੁਰਗੱਦੀ ਤੇ ਬਿਠਾ ਕੇ ਆਪ ਗੁਰਦੇਵ ਨੇ ਮੱਥਾ ਟੇਕ ਕੇ ਕਿਹਾ, ਅਮਰੂ ਨਥਾਵਾਂ ਨਹੀਂ, ਇਹ ਨਥਾਵਿਆਂ ਦੀ ਥਾਂ, ਨਿਓਟਿਆਂ ਦੀ ਓਟ, ਨਮਾਣਿਆਂ ਦਾ ਮਾਣ, ਨਤਾਣਿਆਂ ਦਾ ਤਾਣ, ਨਿਆਸਰਿਆਂ ਦੇ ਆਸਰੇ, ਨਿਤਰਿਆਂ ਦੀ ਧਿਰ, ਨਗੱਤਿਆਂ ਦੀ ਗਤ, ਨਪੱਤਿਆਂ ਦੀ ਪੱਤ, ਗਈ ਬਹੋੜ ਬੰਦੀ ਛੋੜ, ਭੰਨਣ ਕੜਨ ਸਰਬ ਕਲਾ ਸਮਰੱਥ ਹਨ। ਮੇਰਾ ਵਿੱਚ ਆ ਕੇ ਦੂਜੇ ਸੌਗਰਾਂ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਬਖਸ਼ਣ ਜਮੇ ਕੀਤੀਆਂ। ਉਸ ਵੇ ਦੀ ਕਹਾਣੀ ਨੂੰ ਮੇਰੇ ਨਾਲ ਦੇ ਸਾਥੀ ਉਹ ਬਿਆਨ ਕਰਦੇ ਹਨ। ਸੱਚੇ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਅਮਰਦਾਸ ਹਾਂ ਤਾਣ ਨੇ ਤਾਣਿਆਂ ਦਾ, ਅਮਰਦਾਸ ਹਾਂ ਤਾਣ ਨੇ ਤਾਣਿਆਂ ਦਾ, ਬਸ ਓਟ ਹੈ ਇਹੋ ਨੇ ਓਟਿਆ ਦੀ, ਇਹੋ ਆਸਰਾ ਹੈ ਧੱਕੇ ਖਾਣਿਆਂ ਦਾ, ਇਹੋ ਆਸਰਾ ਹੈ ਧੱਕੇ ਖਾਣਿਆਂ ਦਾ। ਸੱਚੇ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਅਮਰਦਾਸ ਹਾਂ ਤਾਣ ਨੇ ਤਾਣਿਆਂ ਦਾ, ਅਮਰਦਾਸ ਹਾਂ ਤਾਣ ਨੇ ਤਾਣਿਆਂ ਦਾ, ਬਸ ਓਟ ਹੈ ਇਹੋ ਨੇ ਓਟਿਆ ਦੀ, ਇਹੋ ਆਸਰਾ ਹੈ ਧੱਕੇ ਖਾਣਿਆਂ ਦਾ, ਇਹੋ ਆਸਰਾ ਹੈ ਧੱਕੇ ਖਾਣਿਆਂ ਦਾ। ਇਹੋ ਥਾਂ ਹੈ ਜੱਗੋ ਨੇ ਥਾਵਿਆਂ ਦੀ, ਇਹ ਤੇਰੇ ਹੈ ਕੰਗਲੇ ਟਾਣਿਆਂ ਦਾ, ਇਹ ਤੇਰੇ ਹੈ ਕੰਗਲੇ ਟਾਣਿਆਂ ਦਾ। ਭੰਨਣ ਕਰਨ ਸਮਰੱਥ ਇਹ ਰੂਪ ਮੇਰਾ, ਰੂਪ ਮੇਰਾ, ਰੂਪ ਮੇਰਾ, ਭੰਨਣ ਕਰਨ ਸਮਰੱਥ ਇਹ ਰੂਪ ਮੇਰਾ, ਇਹੋ ਆਸਰਾ ਅੰਨਿਆਂ ਕਾਣਿਆਂ ਦਾ, ਇਹੋ ਆਸਰਾ ਅੰਨਿਆਂ ਕਾਣਿਆਂ ਦਾ। ਬੰਦੀ ਛੋੜ ਤੇ ਗਈ ਬਹੋੜੇ ਹੋ, ਬਹੋੜੇ ਹੋ, ਬਹੋੜੇ ਹੋ, ਬੰਦੀ ਛੋੜ ਤੇ ਗਈ ਬਹੋੜੇ ਹੋ, ਇਹੋ ਰਾਖਾ ਹਾਂ ਦੁਖੀ ਘਰਾਣਿਆਂ ਦਾ, ਇਹੋ ਰਾਖਾ ਹਾਂ ਦੁਖੀ ਘਰਾਣਿਆਂ ਦਾ। ਗੁਰਮੁਖ ਸਾਰੀ ਕਹਿਣਾ ਤੇ ਗੂੰਜ ਉੱਠੀ, ਹਾਂ ਗੂੰਜ ਉੱਠੀ, ਹਾਂ ਗੂੰਜ ਉੱਠੀ, ਗੁਰਮੁਖ ਸਾਰੀ ਕਹਿਣਾ ਤੇ ਗੂੰਜ ਉੱਠੀ,
अमरदास है मान न माणिया दा, अमरदास है मान न माणिया दा। दरअसल शरदा ते भरोसा ये सिखी दे दो महान वड़े थम। गुरु अमरदास महाराज जी नू किड्डा वड़ा भरोसा सी अपने गुरदेव ते। भाई सत्ता बलवंत जी ने रामकली दी वार विच कहा है, चखड़ वाओ ना डोलई परबत मेरान। परबत वर्गा जिगरा सी और गुरु ते दृढ़ता सी बाबा अमरदास जी। ऐलान तां हो गया पर गुरु अमरदास जी गद्दी ते उन्ना चिर नहीं बैठे जदों तक दूसरे पातशाह इस संसार विच सन। समा आया 29 मार्च 1552 ईस्वी नूं जदों गुरु अंगद देव जी महाराज ज्योति जोत समा गए। उस दिन गुरु अमरदास महाराज जी गुरता गद्दी ते विराजमान होए। याद रखना गुरु अमरदास जी दूजे पातशाह नालों 24 साल 10 महीने 25 दिन वड्डे सन ते आप जी की उम्र उस वेले 72 साल 10 महीने 24 दिन सी। सतगुरु अमरदास जी ने 22 साल 5 महीने गुरियाई कीती है, जिस दौरान वड्डे वड्डे कार्ज संगत ते पंगत जिदे विच अकबर बादशाह नूं भी एक टोकरी ढोण वाले नाल बैठ के लंगर छकना पिया। बोली दी रचना करके ऊच नीच वर्ण वंड रोक के सब नूं बराबरता मेरे पातशाह ने बख्शी है। सतगुरां घुंड दी रस्म बंद करके औरत दी गुलामी तों छुटकारा देंदिया कहा, घुंघट परदा हया दा चाहीदा है, धर बस्तर स्वेत खुले मुख आवै, कुछ शंका लाज ना मन में लियावै। इसे तरह समाज दी बहुत भैड़ी कुरीति सती दी रस्म सी जो कोर उहदा खंडन करदिआं मेरे पातशाह ने कहा, सतियां ए ना आखियन जो मड़ियां लग जलन, नानक सतियां जाणियन जे बिरहे चोट मरन। पीसो सतियां जाणियन सील संतोख रहन, सेवन साई अपना नित उठ संभालन। केवल सती दी रस्मी बंद नहीं कीती सगों विधवा विआह दी खुल भी मेरे पातशाह ने देंदिआं राजे हरिपुर दे राजे दी राणी दी शादी सचन सच नाल करके प्रचार दी मंजी भी बख्शी। इत्थे ही प्रेमा कोड़ी दा कोड़ भी दूर मेरे पातशाह ने कीता। केवल इन्ना ही नहीं उहदी शादी शीहें उपल दी बच्ची मथो दे नाल करके मथो मरारी जोड़ी कह के मान दिता। एक वड्डा इनकलाब अपनी बेटी बीबी भानी जी की शादी जतीम गरीब भाई जेठे नाल करके मेरे पातशाह ने नवें पूरने पा दिते। प्रचार लई मेरे हजूर ने 22 मंजियां थापियां जिन्हां ने जाके सिखी का प्रचार किया। हजूर दे कुछ ऐसे वचन हैं जो मनुख की जिंदगी सफल बना सकते हैं, जरा गौ नाल सुनना। मेरे हजूर कहिंदे हन, धीरज नालों कोई वड्डा तप नहीं, संतोख नालों कोई वड्डा सुख नहीं, लालच नालों कोई वड्डी बुराई नहीं, दया नालों कोई वड्डी नेकी नहीं, खिमा नालों कोई वड्डा शस्त्र नहीं। पर याद रखना जो कोई बीज रहा है अवश्य उन्हूं वड्ढना पवेगा। मेरे हजूर दे गुण कहण सुन तो बारे हैं, मेरे दतार ने जिमें जगत जलंधे नूं तारिया महान बख्शां कीतियां, उन्हां गुणां दा वर्णन मेरे नाल दे साथी यों करदे हन। रहमत दे मालक दी केवें महिमा वरनी जावे, धन तीजे पातशाह तेरी उपमा तोहे बण आवे, धन तीजे पातशाह तेरी उपमा तोहे बण आवे। ओ शांति दे सुमेने सड़दे बल दे जग नूं ठारिया, बण माण न माणिआं दा तन गुरु अमरदास जग तारिया, बण माण न माणिआं दा तन गुरु अमरदास जग तारिया। रहमत दे मालक दी केवें महिमा वरनी जावे, धन तीजे पातशाह तेरी उपमा तोहे बण आवे, धन तीजे पातशाह तेरी उपमा तोहे बण आवे। ओ शांति दे सुमे ने सड़दे बल दे जग नूं ठारिया, बण माण न माणिआं दा तन गुरु अमरदास जग तारिया, बण माण न माणिआं दा तन गुरु अमरदास जग तारिया। विच बिरद अवस्था दे सेवा करन दी जाच सिखाई, हाथी सिर कुंडा
ਖੁਸ਼ ਹੋ ਮੰਨਿਆ ਹੁਕਮ ਇਲਾਹੀ ਹਾਥੀ ਸਿਰ ਕੁੰਡਾ ਜਿਉਂ ਖੁਸ਼ ਹੋ ਮੰਨਿਆ ਹੁਕਮ ਇਲਾਹੀ ਉਹ ਐਰਨ ਜਿਉਂ ਸੱਟਾਂ ਖਾ ਤਾਨੇ ਸਹਿ ਕੇ ਰੂਪ ਨਖਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਫਿਰ ਕੰਡੇ ਬਿਆਸਾਂ ਦੇ ਗੁਰ ਦੇ ਹੁਕਮ ਤੇ ਨਗਰ ਵਸਾਇਆ ਜੋ ਤੁਰਾ ਹੈ ਸਿੱਖੀ ਦਾ ਐਸਾ ਗੋਇੰਦਵਾਲ ਰੋਸ਼ਨ ਆਇਆ ਜੋ ਤੁਰਾ ਹੈ ਸਿੱਖੀ ਦਾ ਐਸਾ ਗੋਇੰਦਵਾਲ ਰੋਸ਼ਨ ਆਇਆ ਉਹ ਸਾਂਝਾ ਕੁਲ ਵਰਨਾ ਲਈ ਨਾਮ ਦਾ ਤੀਰਥ ਕੈ ਸਤਕਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਸੰਗਤ ਤੇ ਪੰਗਤ ਦੀ ਐਸੀ ਸਤਿਗੁਰ ਲਹਿਰ ਚਲਾਈ ਜਿੱਥੇ ਅਕਬਰ ਵਰਗਿਆ ਨੇ ਲੰਗਰ ਛਕ ਲਈ ਵਡਿਆਈ ਜਿੱਥੇ ਅਕਬਰ ਵਰਗਿਆ ਨੇ ਲੰਗਰ ਛਕ ਲਈ ਵਡਿਆਈ ਉਹ ਜਾਤਾਂ ਤੇ ਮਜ਼ਬਾਂ ਦਾ ਦਿਲਾਂ ਚੋਂ ਸਾਰਾ ਭੂਤ ਉਤਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਰੱਜ ਬੋਲੀ ਸਤਿਗੁਰ ਨੇ ਰੱਜ ਬੋਲੀ ਸਤਿਗੁਰ ਨੇ ਪਹਿਲਾ ਤੀਰਥ ਆਪ ਬਣਾਇਆ ਜਿਨ ਪੌੜੀ ਮੁਕਤੀ ਹੈ ਜਾਵੇ ਨਾਮ ਦਾ ਰੰਗ ਚੜਾਇਆ ਜਿਨ ਪੌਣੀ ਮੁਕਤੀ ਹੈ ਜਾਵੇ ਨਾਮ ਦਾ ਰੰਗ ਚੜਾਇਆ ਉਹ ਨਹੀਂ ਪਾਉਂਦਾ ਜੂਨਾ ਚ ਜਿਸ ਨੇ ਇਸ ਵਿੱਚ ਟੁੱਬਾ ਮਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਧੰਨ ਜਿਮੀ ਤਿਰਤ ਬੇਥਾ ਸੇਵਾ ਭਗਤੀ ਹੈ ਪਰਵਾਨੀ ਲਾਈ ਲੜ ਜੇਠੇ ਦੇ ਸੁਗੜ ਸਿਆਣੀ ਬੀਬੀ ਪਾਨੀ ਲਾਈ ਲੜ ਜੇਠੇ ਦੇ ਸੁਗੜ ਸਿਆਣੀ ਬੀਬੀ ਪਾਨੀ ਓ ਜੀ ਦੇ ਖੂਨ ਪਵਿੱਤਰ ਨੇ ਜੀ ਦੇ ਖੂਨ ਪਵਿੱਤਰ ਨੇ ਸਿੱਖੀ ਸਿਦਕ ਤੋਂ ਆਪਾ ਵਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਗੁਲਾਮੀ ਇਸ ਜੱਗ ਦੀ ਜਨਨੀ ਦੀ ਹੋ ਨਾ ਦੇਣੀ ਅਸੀਂ ਨਿਲਾਮੀ ਇਸ ਜੱਗ ਦੀ ਜਨਨੀ ਦੀ ਹੋ ਨਾ ਦੇਣੀ ਅਸੀਂ ਨਿਲਾਮੀ ਉਹ ਮਾਂ ਭੈਣ ਤੇ ਧੀ ਪਤਨੀ ਬਣ ਕੇ ਜਿਸ ਨੇ ਕਸ਼ਟ ਸਹਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਸਿਰੋਂ ਸਾਈਂ ਉੱਠ ਜਾਏ ਜੇ ਹੁਣ ਕੋਈ ਚਖਾ ਚਤੀ ਨਾ ਸਾੜੂ ਕਹਿ ਸਤੀ ਰਸਮ ਇਸ ਨੂੰ ਅੱਗ ਚ ਕੱਚੇ ਫੁੱਲ ਨਾ ਰਾੜੂ ਕਹਿ ਸਤੀ ਰਸਮ ਇਸ ਨੂੰ ਅੱਗ ਚ ਕੱਚੇ ਫੁੱਲ ਨਾ ਰਾੜੂ ਹੋਕੇ ਧਰਮ ਰਵਾਜਾਂ ਤੇ ਜਾਏ ਨਾ ਰੂਪ ਕਸਾਈਆਂ ਤਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਬਣ ਮਾਣ ਨਮਾਣਿਆ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ ਖੁੱਲ ਦਿੱਤੀ ਵਿਧਵਾ ਨੂੰ ਮੁੜ ਕੇ ਬਣ ਸਕਦੀ ਪਟਰਾਣੀ ਵਿਆਹੀ ਸੱਚਨ ਸੱਚ ਨਾਲ ਸੀ ਰਾਜੇ ਹਰੀਪੁਰੇ ਦੀ ਰਾਣੀ ਵਿਆਹ
ਵਿਆਹੀ ਸੱਚਨ ਸੱਚ ਨਾਲ ਸੀ ਰਾਜੇ ਹਰੀਪੁਰੇ ਦੀ ਰਾਣੀ। ਉਹ ਇਸ ਨਵੀਂ ਕ੍ਰਾਂਤੀ ਨੇ ਉਜਲਾ ਵਾਤਾਵਰਨ ਉਸਾਰਿਆ, ਬਣ ਮਾਣ ਨਮਾਣਿਆਂ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ, ਬਣ ਮਾਣ ਨਮਾਣਿਆਂ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ। ਕਰ ਦਿੱਤਾ ਕੰਚਨ ਜਿਉਂ ਜੇ ਕੋਈ ਠੱਠਾ ਭਰੇ ਮਾਂ ਕੋੜੀ, ਹੋਈ ਰਹਿਮਤ ਸਤਿਗੁਰ ਦੀ ਬਣ ਗਈ ਮੱਥੋ ਮੁਰਾਰੀ ਜੋੜੀ। ਹੋਈ ਰਹਿਮਤ ਸਤਿਗੁਰ ਦੀ ਬਣ ਗਈ ਮੱਥੋ ਮੁਰਾਰੀ ਜੋੜੀ। ਉਹ ਜਿੰਨਾ ਨਾਮ ਦੀ ਮੰਜੀ ਲੈ ਜਿੰਨਾ ਨਾਮ ਦੀ ਮੰਜੀ ਲੈ ਜੱਗ ਵਿੱਚ ਸਿੱਖ ਧਰਮ ਪ੍ਰਚਾਰਿਆ, ਬਣ ਮਾਣ ਨਮਾਣਿਆਂ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ, ਬਣ ਮਾਣ ਨਮਾਣਿਆਂ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ। ਕੀ ਮੈਂ ਸਿਫਤ ਕਰਾਂ ਸਿਫਤ ਕਰਾਂ ਗੁਰ ਦੇ ਚੋਜ ਕਹਿਣ ਤੋਂ ਬਾਰੇ, ਸਭ ਦੇ ਉੱਤੇ ਸ੍ਰਿਸ਼ਟੀ ਦੇ ਤਾਈਓ ਜਾਂਦੇ ਨੇ ਬਲਹਾਰੇ, ਸਭ ਦੇ ਉੱਤੇ ਸ੍ਰਿਸ਼ਟੀ ਦੇ ਤਾਈਓ ਜਾਂਦੇ ਨੇ ਬਲਹਾਰੇ। ਦਿਲਜੀਤ ਗੁਰਮੁਖਾਂ ਦੇ ਜਿੰਨਾ ਜਗ ਦਾ ਪਰਮ ਨਵਾਰਿਆ, ਜਿੰਨਾ ਜਗ ਦਾ ਪਰਮ ਨਵਾਰਿਆ, ਬਣ ਮਾਣ ਨਮਾਣਿਆਂ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ, ਬਣ ਮਾਣ ਮਾਣਿਆਂ ਦਾ ਧੰਨ ਗੁਰੂ ਅਮਰਦਾਸ ਜਗ ਤਾਰਿਆ। ਸਿੱਖੀ ਨੂੰ ਸਗਰਾਂ ਨੇ ਚਾਰ ਚੰਨ ਲਾਏ, ਇਸੇ ਕਰਕੇ ਉਹਨਾਂ ਦੇ ਮਹਾਨ ਕਾਰਨਾਮਿਆਂ ਦਾ ਸਦਕਾ ਹੀ ਉਸ ਪਵਿੱਤਰ ਧਰਤੀ ਗੋਇੰਦਵਾਲ ਸਾਹਿਬ ਨੂੰ ਅੱਜ ਗੋਇੰਦਵਾਲ ਸਿੱਖੀ ਦਾ ਧੁਰਾ ਕਹਿ ਕੇ ਸਨਮਾਨ ਦਿੱਤਾ ਜਾਂਦਾ ਹੈ। ਸੋ ਇੰਨਾ ਕੁਝ ਕਹਿੰਦਾ ਅਰਦਾਸ ਖਿਮਾ ਦਾ ਜਾ ਚੁੱਕਾ। ਮੈਂ ਧੰਨਵਾਦੀ ਹਾਂ ਸੁਰਤਾਲ ਸਟੂਡੀਓ ਫਗਵਾੜਾ ਵਾਲਿਆਂ ਦਾ, ਔਰ ਆਪਣੇ ਵੀਰ ਸਰਬਜੀਤ ਸਿੰਘ ਜੀ ਸਾਹਿਬ ਵੀ ਕਨੇਡਾ ਵਾਲੇ, ਜਿਨ੍ਹਾਂ ਦੇ ਪਿਆਰ ਦਾ ਸਦਕਾ ਇਹ ਕੈਸਟ ਰਿਕਾਰਡ ਹੋਈ ਹੈ। ਸਾਰੀ ਸੰਗਤ ਦਾ ਧੰਨਵਾਦ, ਆਗਾ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।